ਤੇਰੇ ਸਾਹਾਂ ਵਿੱਚ ਵਸਿਆ, ਦਿਲ ਦੀ ਤਮੰਨਾ ਸੀ ਮੈਂ ਤਾਂ ਲਿਖਿਆ। ਉਂਝ ਤਾਂ ਤੂੰ ਮੇਰੇ ਸਾਹਾਂ ਵਿੱਚ ਵਸਿਆ, ਦਿਲ ਦੀ ਤਮੰਨਾ ਸੀ ਮੈਂ ਤਾਂ ਲਿਖਿਆ। ਖੰਡ ਨਿੰਬੂ ਕੋਲ ਕੋਲ ਉੱਤੇ ਚੰਨਾ ਲਾਈ ਜਾਵਾਂ, ਹੋਰ ਇਹਨੂੰ ਪੱਕਿਆਂ ਕਰਾਂ ਵੇ। ਫੁੱਲਾਂ ਨਾਲ ਸਜਾ ਕੇ ਰੀਝ ਦਿਲ ਦੀ ਪਗਾ ਕੇ, ਚੰਨਾ ਲਿਖਿਆ ਮਹਿੰਦੀ ਨਾ ਤੇਰਾ ਨਾ। ਬਚਾਲੇ ਵੇ ਬਾਡਰੀ ਸਜਾਇਆ ਚੰਨਾ ਵਾਲੇ ਦੇ ਦਵਾਲੇ ਵੇ, ਗੁੱਟੀ ਅਤੇ ਅਲਬੋ ਦੇ ਖਾਲੀ ਥਾਂ ਬਚਾਲੇ ਵੇ ਬਾਡਰੀ ਸਜਾਇਆ ਚੰਨਾ ਵਾਲੇ ਦੇ ਦਵਾਲੇ ਵੇ। ਚੁੰਨੀ ਦੇ ਪੱਲਿਆਂ ਨਾ ਟੱਕਦੀ ਫਿਰਾਂ ਮੈਂ ਚੰਨਾ, ਬੇਬੇ ਜੀ ਦੀ ਧੂੜ ਤੋਂ ਡਰਾਂ ਵੇ। ਫੁੱਲਾਂ ਨਾਲ ਸਜਾ ਕੇ ਰੀਝ ਦਿਲ ਦੀ ਪਗਾ ਕੇ, ਚੰਨਾ ਲਿਖਿਆ ਮਹਿੰਦੀ ਨਾ ਤੇਰਾ ਨਾ। ਬੀਜ਼ੀ ਬੜਾ ਬੀਜ਼ੀ ਝੂਠੇ ਲਾਉਣਾ ਏ ਬਹਾਨੇ ਵੇ, ਇੰਜਨੀ ਉਹ ਸੱਜਣਾ ਹੈ ਨਿਭਦੇ ਯਾਰਾਨੇ ਵੇ। ਬੀਜ਼ੀ ਬੜਾ ਬੀਜ਼ੀ ਝੂਠੇ ਲਾਉਣਾ ਏ ਬਹਾਨੇ ਵੇ, ਇੰਜਨੀ ਉਹ ਸੱਜਣਾ ਹੈ ਨਿਭਦੇ ਯਾਰਾਨੇ ਵੇ। ਰੋਟੀ ਵੀ ਮੈਂ ਖਾਵਾਂ ਭਾਬੀ ਹੱਥੋਂ ਪੱਟ ਹੋਣੇ ਆ, ਨਾ ਘਰ ਦਾ ਕੋਈ ਕੰਮ ਮੈਂ ਕਰਾਂ ਵੇ। ਫੁੱਲਾਂ ਨਾਲ ਸਜਾ ਕੇ ਰੀਝ ਦਿਲ ਦੀ ਪਗਾ ਕੇ, ਚੰਨਾ ਲਿਖਿਆ ਮਹਿੰਦੀ ਨਾ ਤੇਰਾ ਨਾ। ਜਿਨਾ ਪਾਵਾਂ ਮੀਤ ਹੁੰਦਲਾ ਵੇ, ਰੀਝ ਮੇਰੀ ਤੈਨੂੰ ਮੈਂ ਵਖਾਵਾਂ ਵੇ। ਟਿੱਕਾ ਨਾ ਵੇ ਪੈ ਜੇ ਹੱਥ ਪਾਣੀ, ਜਿਨਾ ਪਾਵਾਂ ਮੀਤ ਹੁੰਦਲਾ ਵੇ, ਰੀਝ ਮੇਰੀ ਤੈਨੂੰ ਮੈਂ ਵਖਾਵਾਂ ਵੇ। ਤੇਰੀ ਜੇ ਪਸੰਦ ਦੀਆਂ ਵੰਗਾਂ ਬਾਹੀ ਪਾਈ ਫਿਰਾਂ, ਹੋਰ ਨਾ ਮੈਂ ਦੂਰੀਆਂ ਜਰਾਂ ਵੇ। ਫੁੱਲਾਂ ਨਾਲ ਸਜਾ ਕੇ ਰੀਝ ਦਿਲ ਦੀ ਪਗਾ ਕੇ, ਚੰਨਾ ਲਿਖਿਆ ਮਹਿੰਦੀ ਨਾ ਤੇਰਾ ਨਾ। ਮਾਸੀ ਮੇਰੇ ਨਾਲ ਗੱਲ ਕਰ ਲਓ, ਫਿਰ ਮੇਰਾ ਔਖਾ ਹੋ ਜਾਊਗਾ, ਮੈਂ ਹੰਝੂ ਵੀ ਨਹੀਂ ਸਾਫ਼ ਕਰ ਪਾਊਂਗੀ ਬਾਅਦ ਚ। ਆਲਮ ਦਾ ਨਾਮ ਹੀ ਲੱਭ ਕੇ ਦਿਖਾਓ। ਲਾਲ ਹੋ ਗਈ, ਲਾਲ ਸਾਹਮਣੇ ਹਲੇ ਨਾ ਕਰੋ ਇਮੋਸ਼ਨਲ।
ਬਾਹਰ ਦਾ ਛੋੜ ਕਿੱਧਰ ਹੈ ਬਿਊਟੀਫੁਲ ਤੁਸੀਂ ਹਰਸ਼ ਦੀ ਨਾਲ ਮੈਚਿੰਗ ਥੱਲੇ ਪੀਲਾ ਪਾਇਆ ਮਾਸੀ ਸਵੇਰੇ ਪਾਇਆ ਹੋਗਾ ਹੁਣ ਤਾਂ ਹਰ ਸਾਰਿਆਂ ਨੇ ਕੋਈ ਮੇਰੀ ਇੱਕ ਮੈਮਰੀ ਦੱਸਣੀ ਹੈ ਜਾਂ ਕੋਈ ਵੀ ਗੱਲਬਾਤ ਤੁਹਾਨੂੰ ਮੇਰੀ ਚੰਗੀ ਲੱਗਦੀ ਉਹਨਾਂ ਨੇ ਉਹ ਰਿਕਾਰਡ ਕਰਨਾ ਮਾੜੀ ਨਹੀਂ ਦੱਸਣੀ ਚੰਗੀ ਤੁਸੀਂ ਡਰ ਕੇ ਵੀ ਬੋਲਣਾ ਬਾਅਦ ਮੈਨੂੰ ਯਾਦ ਹੈ ਕਿ ਵੀਰ ਜ਼ਾਰਾ ਮੂਵੀ ਦੇਖਦੇ ਹੋਏ ਸਿਮਰਨ ਰੋਂਦੀ ਬਹੁਤ ਰੋਂਦੀ ਹੁੰਦੀ ਸੀ ਤੇ ਸਾਨੀਪੁਰ ਦੇ ਖੇਤਾਂ ਵਿੱਚ ਕਿ ਗੰਨੇ ਝੂਪੜੇ ਆਪਾਂ ਨੇ ਹਨਾ ਤੇ ਇੱਕ ਹਲੀ ਇੱਕ ਗੇਮ ਹੁੰਦੀ ਸੀ ਰੂਲਸ ਕੀ ਨੇ ਬਟ ਹਾਂ ਨਾਮ ਯਾਦ ਹੈ ਕਿ ਡਾਇਨਾਸੋਰ ਡਾਇਨਾਸੋਰ ਖੇਡਦੇ ਸੀ ਨਾ ਏਦਾਂ ਹੀ ਹੱਸਦੀ ਹੱਸਦੀ ਰਹੀ ਯਾਰ ਸਾਡੀ ਸਿਮਰਨ ਸੋ ਸਿਮਰਨ ਯੂਜ਼ ਟੂ ਬੀ ਵੈਰੀ ਵੈਰੀ ਐਂਗਰੀ ਬਰਡ ਬਹੁਤ ਲੜਦੀ ਹੁੰਦੀ ਸੀ ਮੇਰੇ ਨਾਲ ਫਿਰ ਮੈਂ ਇਹਦਾ ਨਾਂ ਰੱਖਿਆ ਸੀ ਪੀਲੀ ਭਰਿੰਡ ਭੂੰਡੀ ਜੋ ਪੂਰੇ ਟੱਬਰ 'ਚ ਫੇਮਸ ਹੈ ਹੁਣ ਐਵਰੀਵਨ ਕਾਲਸ ਅ ਭੂੰਡੀ ਐਂਡ ਜਦੋਂ ਅਮੈਰੀਕਾ ਚਲੀ ਗਈ ਸੀ ਦੈਨ ਵੀ ਬਿਕੇਮ ਰੀਅਲੀ ਕਲੋਜ਼ ਫਿਰ ਅਸੀਂ ਸਹੇਲੀਆਂ ਬਣ ਗਈਆਂ ਸੀਗੀਆਂ ਅਮੈਰੀਕਾ ਜਾਣ ਤੋਂ ਪਹਿਲਾਂ ਸਹੇਲੀਆਂ ਬਣੀਆਂ ਸੀ ਹਾਂ ਆਲਮੋਸਟ ਆਲਮੋਸਟ ਕੁੱਤੇ ਦਾ ਵੈਰ ਵੀ ਰਹਿ ਗਿਆ ਇੱਟ ਕੁੱਤੇ ਅੱਛਾ ਮੈਂ ਤਾਂ ਇੱਕ ਕੁੱਤੇ ਦਾ ਵੈਰ ਕਹਿੰਦੀ ਹਾਂ ਕਿ ਸਾਡਾ ਇੱਟ ਕੁੱਤੇ ਦਾ ਵੈਰ ਵੀ ਆਇਆ ਕਰਦਾ ਸੀ ਵੀ ਨੈਵਰ ਯੂਜ਼ ਟੂ ਟਾਕ ਸਿੱਧੇ ਮੂੰਹ ਕਦੀ ਵੀ ਫਿਰ ਉਹ ਚੇਂਜ ਹੋ ਗਿਆ ਯੈਸ ਯੈਸ ਦੈਟਸ ਥੈਂਕ ਯੂ ਆਫਟਰ ਬਸ ਕੀ ਦੱਸੀਏ ਜੀ ਤੁਹਾਨੂੰ ਇਹ ਸਾਡੀ ਜਿਹੜੀ ਕੁੜੀ ਹੈ ਨਾ ਜੀ ਇਹਦੀ ਇੰਨੀਆਂ ਮੈਮਰੀਜ਼ ਨੇ ਅਸੀਂ ਦੱਸ ਦੱਸ ਕੇ ਥੱਕ ਜਾਵਾਂਗੇ ਤਾਂ ਪਰ ਦੱਸ ਹੀ ਦਿੰਦੇ ਥੋੜ੍ਹੀ ਜਿਹੀ ਗੱਲ ਇਹ ਬੜੀ ਸੋਹਣੀ ਹੈ ਬਹੁਤ ਸੋਹਣਾ ਕੰਮ ਕਰਦੀ ਹੈ ਅਤੇ ਤੰਗ ਵੀ ਸਾਨੂੰ ਬਹੁਤ ਕਰਦੀ ਹੈ ਚਲੋ ਉਹ ਤਾਂ ਛੋਟੀ ਜਿਹੀ ਗੱਲ ਹੈਗੀ ਹੈ ਤੰਗ ਕਰਨਾ ਅਤੇ ਉਹ ਸ਼ੌਂਕ ਹੈਗਾ ਜੀ ਤੰਗ ਕਰਨਾ ਅਤੇ ਮੈਂ ਬਾਥਰੂਮ ਵਿੱਚ ਨਹਾ ਰਹੀ ਸੀਗੀ ਸਿਮਰ ਨੇ ਫੋਨ ਚੁੱਕਿਆ ਸਿਮਰ ਦੀ ਮੰਮਾ ਡੋਲੀ ਦੀ ਮੰਮਾ ਦਾ ਫੋਨ ਆ ਇਹਨੇ ਮੇਰੀ ਆਵਾਜ਼ ਸੁਣੀ ਨਹੀਂ ਬਾਹਰ ਜਾ ਕੇ ਡੋਲੀ ਡੋਗੀ ਦਾ ਨਾਮ ਡੋਲੀ ਸੀਗਾ ਕਹਿੰਦੇ ਡੋਲੀ ਮੰਮਾ ਡੋਲੀ ਤੇਰੀ ਮੰਮਾ ਦਾ ਫੋਨ ਆ ਸਾਨੂੰ ਬੜੀ ਭੁੱਖ ਲੱਗੀ ਅਸੀਂ ਫਰਿੱਜ ਵਿੱਚ ਗਏ ਉੱਥੇ ਆਈਸਕ੍ਰੀਮ 3 ਵਜੇ ਹੋਏ ਰਾਤ ਦੇ ਅਸੀਂ ਆਈਸਕ੍ਰੀਮ ਖਾ ਰਹੇ ਮਾਸੀ ਜੀ ਦੇਖਣ ਦੀ ਲਾਈਟ ਆਨ ਹੈ ਰੂਮ ਦੀ ਵੀ ਕੀ ਗੱਲ ਸਾਨੂੰ ਆਈਸਕ੍ਰੀਮ ਖਾਂਦੇ ਹੀ ਬੜਿਆ
ਅਸੀਂ ਚੋਰਾਂ ਵਾਂਗੂ ਰਾਤ ਨੂੰ ਆਈਸਕ੍ਰੀਮ ਖਾ ਰਹੇ ਸੀਗੇ ਤੇ ਪਿੱਛੋਂ ਮੰਮੀ ਆ ਗਈ, ਅਸੀਂ ਕਿਹਾ ਓ ਸ਼ਿਟ ਸਾਨੂੰ ਮਕਾਨ ਮਾਲਕ ਨੇ ਫੜ ਲਿਆ। ਮੈਂ ਸ਼ਰਾਰਤੀ ਬੱਚਾ ਨਹੀਂ ਸੀ, ਬਹੁਤ ਸ਼ਰਾਰਤੀ ਬੱਚਾ ਸੀ। ਹਾਂ ਮੈਂ ਸੀਗਾ। ਅਮਰੀਕਾ ਚ ਪਲੇ ਚ ਬਹੁਤ ਅੱਛਾ ਕੰਮ ਕਰ ਰਹੀ ਹੈ ਇਹਦੀ, ਵੈਰੀ ਵੈਰੀ ਗੁੱਡ, ਸਾਰੇ ਇਹਨੂੰ ਲਾਈਕ ਕਰਦੇ ਆ, ਪਾਰਟੀਸਪੇਟ ਕਰਦੀ ਆ ਕੁਝ ਗਿੱਧੇ ਚ, ਭੰਗੜੇ ਵਿੱਚ। ਸਾਰਿਆਂ ਨੂੰ ਪਿਆਰ ਕਰਦੀ ਹੈ, ਪੰਜਾਬੀ ਕਲਚਰ 'ਚ ਪਾਰਟੀਸਪੇਟ ਕਰਦੀ ਹੈ ਗਿੱਧੇ ਮੁੰਡੇ 'ਚ, ਸਾਰੇ ਪੰਜਾਬੀ ਕਲਚਰ ਨੂੰ ਵੀ ਪਿਆਰ ਬਹੁਤ ਕਰਦੀ ਹੈ, ਸਾਨੂੰ ਵੀ ਬਹੁਤ ਪਿਆਰ ਕਰਦੀ ਹੈ। ਹਰ ਵਾਰੀ ਸਿਮਰ ਬਣਾਇਆ ਪਾਪੀ ਆਪਾਂ, ਹਰ ਵਾਰੀ ਇੱਕ ਵਾਰੀ ਕੀ ਹੋਇਆ ਆਪਾਂ ਸਾਰੇ ਬਣਾਇਆ ਮਾਸਟਰ ਜੀ ਨੂੰ ਪਾਪੀ, ਕਿਉਂਕਿ ਉਹ ਹਰ ਵਾਰੀ ਬਚਣ ਸੀਗੇ ਆਪਣੀ ਕਿਸਾ, ਚਾਹੇ ਪੱਤੇ ਸਾਰੇ ਦੇ ਦੇਵਾਂ ਉਹਨਾਂ ਨੂੰ, ਤਵੇ ਹਰ ਪੱਤੇ ਹੜਕਵਾ ਜਾਂਦੇ ਸੀਗੇ। ਬਿਲਕੁਲ ਨੀ ਆਈ ਕਹਿੰਦੇ ਬਹੁਤ ਮਿੱਠੀ ਚਾਹ ਬਣਾਈ। ਮਾਸਟਰ ਜੀ ਜਿਹੜੇ ਅਮੈਰੀਕਾ ਚ ਦੇ, ਮੇਰੀ ਮਾਸਟਰ ਜੀ ਨਾਲ ਇੱਕ ਮੈਮਰੀ ਹੈ, ਮਾਸਟਰ ਜੀ ਨੂੰ ਮੇਰੇ ਹੱਥ ਦੀ ਚਾਹ ਬਹੁਤ ਸਵਾਦ ਲੱਗਦੀ ਸੀ, ਤੇ ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਤੁਸੀਂ ਮੈਨੂੰ, ਮੈਂ ਰੋਜ਼ ਚਾਹ ਪਿਲਾਉਂਗੀ ਮਾਮਾ ਜੀ ਦੇ ਵਿਆਹ ਤੇ। ਫਿਰ ਮੈਂ ਇੱਕ ਦਿਨ ਪਿਲਾਈ, ਮੈਂ ਉਹਨਾਂ ਤੋਂ ਪੈਸੇ ਲੈਣੇ, ਮੈਂ ਜੇ ਮੇਰੇ ਢਾਬੇ 'ਚ ਚਾਹ ਪੀਣੀ ਆ ਇੰਨੇ ਪੈਸੇ ਲੱਗੂਗੇ, ਪੈਸੇ ਮੈਂ ਬਹੁਤ ਸਾਰੇ ਦੁਬਾਰਾ ਚਾਹ ਨਹੀਂ ਬਣਾ ਕੇ ਪਿਲਾਈ। ਤੇ ਮਾਸਟਰ ਜੀ ਨੇ ਆਪਣੀ ਮੰਮੀ ਸਾਹਮਣੇ ਮੇਰੇ ਤੋਂ ਪ੍ਰੋਮਿਸ ਲਿਆ ਸੀਗਾ ਕਿ ਸਿਮਰਨ ਤੂੰ ਦੇਖ ਰੋਜ਼ ਚਾਹ ਪਿਲਾਏਗੀ, ਉਸ ਫਿਰ ਮੈਂ ਚਾਹ ਨਹੀਂ ਪਿਲਾਈ। ਮੈਂ ਤਾਂ ਖੁਸ਼ ਹਾਂ, ਮੈਂ ਤਾਂ ਖੁਸ਼ ਹਾਂ।
ਓਕੇ।